पहला तो यही जानना चाहवांगे कि बैनीपाल के मामले तुसी विसल बलोर के तौर पर काम कर रहे हो, ये सारी तुहानू जानकारी किस तरह हुई? मेरे को 2018-19 तक काम किया सर, वीक तक लॉकडाउन तो पहले फर्स्ट जो उदो काम कर रहा से सर बिल्कुल सही सी। जो किसान यूनियन के धरने लगे जे पैकेज सिस्टम के बच्चों की फाइल्स नहीं लानियाँ, कई हजार बच्चों ने इन्हें बैन करवाता तो कई ने फाइल्स लाइया नहीं, फेक रिफ्यूजल दी सर खिलाफ मैं ये आवाज़ उठाई तो इन्हें ज मैं ज कोई होर नाल कौंसलर कुड़िया मुंडे से तो इन्हें उन्होंने आवाज़ को दबाने लिए धमकियां देनिया, परचे दर्ज करवाता सर मेरे खिलाफ जोड़े बच्चे छड़ के गए थे उत्थे कौंसलर कि तुसी सर मेरे को जबरदस्ती काम करो, जिमें फेक FIR बना के बुआ किसी का दिखा के दर्ज करवा दी। उड़ान इमीग्रेशन जो कांड होया सर, ये कितने कंपनी उड़ान इमीग्रेशन? उड़ान इमीग्रेशन सर Phase 2 अर्बन स्टेट के भी जेदा केड़ा जिला? पटियाला, खास पटियाले अर्बन स्टेट Phase 2 के भी अर्बन स्टेट थाने के भी सर जो IG साहब को पता चलिया तो IG साहब ने स्ट्रिक्टली इस एक्शन लिता। किड़े IG? मुकविंदर सिंह चीना नाम है चीना साहब जी, उन्होंने स्ट्रिक्टली इन्हें गुरप्रीत सिंह के एक्शन लिता, ये काफ़ी कंप्लेट्स दर्ज ने ये खिलाफ। FIR सिर्फ 2 हुई, महीने 1.5 महीने की जेल कटने तो बाद व्यक्ति बाहर आ के फिर हूँ कॉस्टवे इमीग्रेशन खन्ना में काम कर रहा, पहला तो ये को लाइसेंस हाले तक है ही नहीं सर, जो हूँ अप्लाई किया हो तेजा सिंह के नाम से थर्ड परसन के नाम तो लाइसेंस ले लेगा, साल 1.5 साल इतने भी ठगियां मारे सर। तेजा सिंह का की काम है सर? बेसिकली जिथे तक मेरी नॉलेज आया जिथे मैं पता कराया अपने लैवल से कहते सर पहला वो मीट शॉप का काम करता सी, बैठता थर्ड फ्लोर के उत्ते जेडे उत्थे दे कौंसलर ने अपना फेक नाम दसते ने रियल नेम नहीं दसते। उड़ान दे विच तुसी काम कीता इहदे कोल पटियाले? हां तुसी केड़ी कंपनी च कीता सी? मैं नेक्स्ट इमीग्रेशन च कीता सी, वो भी पटियाले सी? हाँ जी, उड़ान च मैं गया सी 1 मंथ दे राउंड गया हुणा इहदे कोल, जदों उत्थे ही देखिया माहौल तो उत्थे कुछ इहो जिहा सही नहीं सी। मतलब की करदे सी एज़ ए उत्थे की काम करदे? मैं एज़ ए कौंसलर सी सर, जदों इहदे खिलाफ मैं कंप्लेंट दित्तियां कि ये काम सही नहीं कर रहा ज कुछ भी वट एवर तो इन्हें मेरे ते उल्टा झूठे बले मेरे ते धमकियां। पहले अमृतपाल भाई तुसी उहदे कोल मुलाजम दे तौर ते काम भी कीता बैनीपाल कोल, हाँ जी, ते ओह तुहाडा रिश्तेदार भी हैगा जिवें तुसी दस्सिया, हाँ जी, फिर की वजह रही सी कि मतलब तुसी आपां कहीए जे कुछ गलत कर रहे सी उस चीज़ नूं तुसी उजागर करन दा मन बना लिया, वह की वजह बनी? सर कितने ना कितने अपने मन च तो फुरना आ ही जाता सर, मेरी इन-लॉस फैमिली तक इन्हें धमकियां देनिया शुरू कर दी सर, मेरी परसनल लाइफ के भी आके जबरदस्ती मैं काम कर तू खन्ने कोठी लिया देना तेन मैं उत्थे काम कर जा, तू गलत काम करता सी तेरा साथ नहीं देना तो और इन्ना तू फ्यूचर खराब कर रहा बच्चों का, जो इस खिलाफ दी ये कि तू कर की लेगा कि मेरे अफसर नाल पूरी गलबात है लैंडलॉर्ड मैं, बट इन्हें धमकियां कंटीन्यूअसली मेरे को वॉइस मैसेज वीडियो सब कुछ मौजूद है। जो SSP वरुण शर्मा ने मेरे खिलाफ 23 जून पटियाले की वायरलैस कर दी गई कि किसी ना किसी फॉल्स केस के नाकाबंदी करके इनू कोई गोलियां पा दिए चिट्टा पा दिए, मतलब तुम की कहने हो कि किहड़ा पुलिस अधिकारी IPS जो बैनीपाल का साथ दे रहे सर? ये देखो मैं सीधा डायरैक्ट नहीं कह रहा, मैं सिर्फ इन्वेस्टिगेशन कह रहा कि जो वायरलैस की गई है SSP वरुण शर्मा जी वालों तो वो इन्वेस्टिगेशन होए क्योंकि ये कहें कि वायरलैस कतल केस के संबंध की गई थी 23 जून तो हरियाणा के सिंह सभा यमुनानगर गुरुद्वारे के हरियाणा पुलिस क्यों आई मैं फाइंड करने जब सहारनपुर गुरद्वारा साहब से वीडियो रिकॉर्डिंग क्यों तुम रिकॉर्ड कढ़ाया, जब बंगला साहब गुरद्वारा दे विच प्रधान साहब नूं क्यों फोन किया गया, जो ब्लैंकट मेल दे विच किसी तरह का कोई इन्हों तो जस्टिफाई नहीं होया कि इन्होंने कहा कि इस लड़के के खिलाफ कोई भी कंप्लेट नहीं है कोर्ट दे विच, जे कोई कंप्लेट दर्ज नहीं सी मेरे खिलाफ विदाउट एनी रीजन तुसी वायरलैस क्यों की? पुलिस नूं वैसे जाके पता किया कि मेरे फड़िया जा रहा है मैनूं या पुलिसमैन लभ रही है मैं खुद थाने आ जाना, दसो जी कितने कतल मामले च मेरी लोड़ है?
ਉਹਦਾ ਦੱਸ ਰਿਹਾ ਸਰ ਜਿਹਦਾ ਇੱਕ ਚੈਨਲ ਆ ਪ੍ਰੋਪਰ ਲੀਗਲ ਚੈਨਲ ਆ ਉਹਦੇ ਵਿੱਚ ਬਲੈਂਕਟ ਮੇਲ ਪਾਈ ਕੋਰਟ ਦੇ ਵਿੱਚ ਕਿ ਜੇ ਮੇਰੇ ਖਿਲਾਫ ਕੋਈ ਮੌਜੂਦਾ ਇਹਦੇ ਥਾਣੇ ਵਿੱਚ ਕੋਈ ਕੰਪਲੇਂਟ ਮੌਜੂਦ ਆ ਤਾਂ ਉਹਦਾ ਰਿਕਾਰਡ ਕੋਰਟ 'ਚ ਪੇਸ਼ ਕੀਤਾ ਜਾਏ। ਉਹਦੇ ਵਿੱਚ ਇਹਨਾਂ ਕੋਈ ਰਿਕਾਰਡ ਪੇਸ਼ ਨਹੀਂ ਹੋਇਆ, ਇਹਨਾਂ ਨੇ ਕਿਹਾ ਕਿ ਇਹਦੇ ਖਿਲਾਫ ਕੋਈ ਵੀ ਕੰਪਲੇਂਟ ਨਹੀਂ ਹੈ। ਤੁਹਾਨੂੰ ਬਲੈਂਕਟ ਬਾਲ ਪਾਉਣ ਦੀ ਲੋੜ ਕੀ ਪੈ ਗਈ? ਤੁਹਾਡੇ ਖਿਲਾਫ਼ ਕੋਈ ਕਾਲ ਨਹੀਂ ਹੈ ਪੁਲਿਸ ਦੀ, ਕੋਈ ਕੰਪਲੇਂਟ ਨਹੀਂ ਹੈ, ਕੋਈ ਪਰਚਾ ਨਹੀਂ ਹੈ, ਤੁਹਾਨੂੰ ਕਿਸੇ ਦਾ ਡਰ ਪੈ ਗਿਆ? ਇਹਦਾ ਇਹ ਕੰਮ ਹੀ ਆਈ ਹੈ ਕਿਸੇ ਨੂੰ ਕਿਸੇ ਗਲਤ ਤਰੀਕੇ ਨਾਲ ਫਸਾ ਦੇਣਾ। ਕੀ ਦੋਸ਼ ਲਾਇਆ ਸੀ ਉਹਦੇ ਵਿੱਚ? ਇਹਨੇ ਸਾਡੇ ਜਿਹੜੇ ਇੰਪਲੋਏ ਸੀ ਆਪਣਾ ਜਿਹੜਾ ਉੱਥੋਂ ਦੀ ਨੌਕਰੀ ਛੱਡ ਗਏ ਸੀ, ਉਹਨਾਂ ਨੇ ਦਿਖਾਇਆ ਕਿ ਇਹਨਾਂ 8 ਬੰਦਿਆਂ ਨੇ ਸਾਡੇ ਤੋਂ 5 ਲੱਖ ਰੁਪਏ ਲਿੱਤਾ ਇਮੀਗ੍ਰੇਸ਼ਨ ਦਾ, ਜਦਕਿ ਬਾਹਰ ਭੇਜਣ ਦਾ। ਕੋਈ ਫੇਕ ਅਨੀਸ਼ ਵੀਜ਼ਾ ਨਾਮ 'ਤੇ ਕੰਪਨੀ ਦਿਖਾ ਕੇ ਸਰ, ਅਤੇ ਉਹਦੇ ਉਹਨਾਂ ਦਾ ਹੀ ਨਾਮ ਮੇਰਾ ਨਾਮ ਇਨਵੋਲਵਮੈਂਟ ਕਰ ਦਿੱਤਾ, ਅਤੇ ਬਾਅਦ 'ਚ ਵਿੱਚ ਦੋਸ਼ੀ ਐਫੀਡੇਵਿਟ ਦੇ ਰਿਹਾ ਸਰ ਗੁਰਕਰਨਜੀਤ ਸਿੰਘ ਕਿ ਮੇਰੇ ਤੋਂ ਗਲਤ ਬੰਦੇ ਆਈਡੈਂਟੀਫਾਈ ਹੋ ਗਏ, ਇਹ ਬੰਦੇ ਉਹ ਨਹੀਂ ਹੈ। ਪੁਲਿਸ ਨੇ ਹੁਣ ਕੀ ਕੀਤਾ ਉੱਥੋਂ ਦੀ? ਇੱਕ ਤਾਂ ਉਹਨਾਂ ਨੂੰ ਸੇਫ ਕਰਤਾ, ਹੁਣ ਬਾਅਦ ਦੇ ਵਿੱਚ ਕੀ ਹੈ ਸਰ 3 ਮਹੀਨੇ ਜੇਲ੍ਹ ਕੱਟਣ ਤੋਂ ਬਾਅਦ, ਹਰਾਸਮੈਂਟ ਤੋਂ ਬਾਅਦ, ਮਾਨਹਾਨੀ ਤੋਂ ਇਲਾਵਾ ਕੁਝ ਤੁਹਾਡੇ ਕੋਲ ਰਹਿ ਨਹੀਂ ਜਾਂਦਾ? ਕੱਟ ਗਏ ਜੇ? ਬਿਲਕੁਲ ਡੈਫੀਨੇਟਲੀ ਸਰ, 3 ਮਹੀਨੇ ਮੇਰੀ ਅਰੈਸਟ ਹੋਈ ਹੈ ਸਰ। ਕਿਹੜੀ ਜੇਲ੍ਹ 'ਚ ਰਹੇ? ਸੰਗਰੂਰ ਜੇਲ੍ਹ ਬਠਿੰਡਾ ਜੇਲ੍ਹ ਸਰ। ਤੁਹਾਡੀ ਗਲਤ ਜਿਹੜੀ ਸੱਟ ਦਾ ਨਿਸ਼ਾਨ ਹੈ, ਇਹਦਾ ਵੀ ਇਸ ਮਾਮਲੇ ਨਾਲ ਕੋਈ ਤਾਲੁਕ ਹੈ ਬੈਨੀਪਾਲ ਨਾਲ? ਬਿਲਕੁਲ ਸਰ, ਬੈਨੀ ਗੁਰਪ੍ਰੀਤ ਸਿੰਘ ਬੈਨੀਪਾਲ ਪਹਿਲਾਂ 10 ਜੁਲਾਈ ਨੂੰ ਮੇਰੇ ਘਰ ਆਇਆ ਸਰ, ਉਸ ਤੋਂ ਬਾਅਦ ਮੇਰੇ ਕੋਲ 17 ਅਗਸਤ ਨੂੰ ਅਟੈਕ ਕੀਤਾ ਸਰ, ਜਿਹਦੇ ਵਿੱਚ ਮੇਰਾ ਇਸ ਚੀਜ਼ ਫ੍ਰੈਕਚਰ ਆ ਸਰ, ਅਤੇ ਮੇਰੇ 'ਤੇ ਬਲੇਡ ਨਾਲ ਕੱਟ ਮਾਰੇ ਗਏ। ਅੱਛਾ, ਇਹ ਬਲੇਡ ਦੇ ਕੱਟ ਹੈ ਇਹ? ਹਾਂਜੀ, ਇਹਨਾਂ ਕੋਲ ਸਰਜੀਕਲ ਬਲੇਡ ਸੀ ਸਰ, ਤਾਂ ਬੇਸਿਕਲੀ ਇਹਨਾਂ ਦਾ ਮੋਟਿਵ ਇਹ ਸੀ ਕਿ ਸੁੱਤੇ ਪਏ ਦੀਆਂ ਇਹਦੀਆਂ ਨਸਾਂ ਕੱਟ ਦੀਏ ਅਤੇ ਸ਼ੋਅ ਇਹ ਕਰੀਏ ਕਿ ਬੰਦੇ ਨੇ ਸੁਸਾਈਡ ਕਰ ਲਿਆ। 22 ਤਰੀਕ ਨੂੰ ਫਿਰ ਆਏ ਸਰ, ਜਿਹੜੀ ਵੀਡੀਓਗ੍ਰਾਫੀ ਮੇਰੇ ਕੋਲ ਮੌਜੂਦ ਆ, ਬੈਕ ਸਾਈਡ ਤੋਂ ਫਰੰਟ ਸਾਈਡ ਤੋਂ ਆਏ ਕਿ ਦੁਬਾਰਾ ਇਹਦੇ ਗੁੱਜੀਆਂ ਹੋਰ ਸੱਟਾਂ ਮਾਰੀਏ। ਮਤਲਬ ਇਹ ਤੁਸੀਂ ਇਹ ਕਹਿੰਦੇ ਕੁੱਲ ਮਿਲਾ ਕੇ ਵੀ ਜੇ ਬੈਨੀਪਾਲ ਫੇਕ ਇਮੀਗ੍ਰੇਸ਼ਨ ਕੰਮ ਕਰ ਰਿਹਾ ਤਾਂ ਤੁਸੀਂ ਉਸ ਚੀਜ਼ ਦੀ ਪੋਲ ਖੋਲ੍ਹੀ ਆਪਣੇ ਵੱਲੋਂ, ਦੱਸਿਆ ਤੁਸੀਂ ਉਜਾਗਰ ਕੀਤਾ ਮਸਲੇ ਨੂੰ, ਅਤੇ ਉਹਨੂੰ ਬਚਾਉਣ ਦੇ ਵਿੱਚ ਵਰੁਣ ਸ਼ਰਮਾ ਦਾ ਹੱਥ ਹੈ IPS ਅਧਿਕਾਰੀ ਦਾ, ਜਾਂ ਉਹਨਾਂ ਦੀ ਭੂਮਿਕਾ ਦੀ ਜਾਂਚ ਦੀ ਮੰਗ ਕਰਦੇ ਹੋ? ਉਹਨਾਂ ਦੀ ਭੂਮਿਕਾ ਦੀ ਜਾਂਚ ਦੀ ਮੰਗ ਕਰ ਰਿਹਾ ਸਰ, ਅਤੇ ਪਲੱਸ ਮੈਂ ਵਿਜੀਲੈਂਸ ਬਿਊਰੋ ਵੀ ਕੁਛ ਚੀਜ਼ਾਂ ਦਿੱਤੀਆਂ ਸਰ, ਪਰੂਫ ਦਿੱਤੇ ਨੇ, ਉਹਨਾਂ ਨੇ ਮੈਨੂੰ ਟਰੱਸਟ ਕੀਤਾ DGP ਸਾਹਿਬ ਵਰਿੰਦਰ ਕੁਮਾਰ ਜੀ ਨੇ ਕਿ ਇਹਦਾ ਬਿਲਕੁਲ ਨਾਰਕੋ ਟੈਸਟ ਕਰਾਇਆ ਜਾਏਗਾ। ਮੈਨੂੰ ਲੱਗਦਾ ਇਹ ਇਕੱਲੇ ਇੱਕ ਦਾ ਨਹੀਂ, ਕਈ ਜਾਂਚ ਦਾ ਵਿਸ਼ਾ ਸਰ। CBI ਇਨਕੁਆਇਰੀ ਦੀ ਮੰਗ ਕਰਦਾ ਕਿ ਜਦੋਂ ਮੇਰਾ ਨੰਬਰ ਟਰੇਸ 'ਤੇ ਲਾ ਦਿੱਤਾ ਗਿਆ, ਦੁਬਾਰਾ ਮੈਨੂੰ ਫਾਲਸ ਕੇਸ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਕਿਉਂ ਕੀਤੀ ਜਾ ਰਹੀ ਸੀ ਕਿ ਇਹ ਜਿਹੜਾ ਸਕੈਮ ਹੈ ਕਿਤੇ ਪਬਲਿਕਲੀ ਮੀਡੀਆ ਦੇ ਰਾਹੀਂ CM ਸਾਹਿਬ ਤੱਕ ਨਾ ਪਹੁੰਚ ਪਾਏ ਜਾਂ ਪਬਲਿਕ ਨੂੰ ਪਤਾ ਨਾ ਚੱਲੇ। ਅੱਛਾ, ਇੱਕ RTI ਸੀ ਜਿਹੜੀ ਤੁਸੀਂ ਉਹਨਾਂ ਨੂੰ ਦਿੱਤੀ, ਪਟਿਆਲਾ ਪੁਲਿਸ ਨੇ ਲੈਣ ਤੋਂ ਇਨਕਾਰ ਕਰ ਦਿੱਤਾ, ਉਹ ਕੀ ਹੈ? ਸਰ ਇਹਦੇ ਵਿੱਚ ਮੈਂ SSP ਆਫਿਸ ਪਟਿਆਲਾ 'ਚ ਜਦੋਂ RTI ਪਾਈ ਕਿ 23 ਜੂਨ ਦੀ ਜਿਹੜੀ ਵਾਇਰਲੈਸ ਤੁਸੀਂ ਕਿਸ ਸੰਬੰਧ ਦੇ ਵਿੱਚ ਕੀਤੀ ਹੈ ਅਤੇ ਕਿਸ ਕੇਸ ਦੇ ਵਿੱਚ ਕੀਤੀ ਹੈ, ਤਾਂ ਉਹਨਾਂ ਦੇ ਲੈਣ ਤੋਂ ਹੀ ਮਨਾ ਕਰਦਾ। ਸੋ ਅੱਜ ਗੱਲ ਕਰਾਂਗੇ ਇਮੀਗ੍ਰੇਸ਼ਨ ਧੋਖਿਆਂ ਦੀ। ਨਿੱਤ ਰੋਜ਼ਾਨਾ ਸਾਡੇ ਕੋਲ ਨਵੇਂ ਨਵੇਂ ਅਜਿਹੇ ਮਾਮਲੇ ਦੇਖਣ ਨੂੰ ਸੁਣਨ ਨੂੰ ਆਉਂਦੇ ਨੇ ਕਿ ਇਮੀਗ੍ਰੇਸ਼ਨ ਵਾਲੇ ਧੋਖਾ ਕਰ ਰਹੇ ਨੇ। ਸਾਡੇ ਨਾਲ ਪਟਿਆਲੇ ਦਾ ਨੌਜਵਾਨ ਅੰਮ੍ਰਿਤਪਾਲ ਸਿੰਘ ਮੌਜੂਦ ਹੈ। ਇਹ ਇੱਕ ਅਜਿਹੇ ਵਿਅਕਤੀ 'ਤੇ ਦੋਸ਼ ਲਾ ਰਹੇ ਨੇ ਬੈਨੀਪਾਲ, ਜੋ ਕਦੇ ਪਟਿਆਲਾ 'ਚ, ਕਦੇ ਖੰਨਾ 'ਚ ਜਾਂ ਪੰਜਾਬ ਦੇ ਹੋਰ ਵੱਖੋ ਵੱਖ ਹਿੱਸਿਆਂ 'ਚ ਇਮੀਗ੍ਰੇਸ਼ਨ ਦਾ ਕਾਰੋਬਾਰ ਕਰਦਾ ਆ ਰਿਹਾ। ਪਰ ਇਹਨਾਂ ਦਾ ਕਹਿਣਾ ਕਿ ਅੱਜ ਤੱਕ, ਲੰਮੇ ਸਮੇਂ ਤੋਂ ਬੈਨੀਪਾਲ ਇਹ ਕੰਮ ਕਰ ਰਿਹਾ, ਉਹਨੇ ਇੱਕ ਵੀ ਕੰਪਨੀ, ਜਿੰਨੀਆਂ ਵੀ ਬਣਾਈਆਂ, ਕਿਸੇ ਵੀ ਕੰਪਨੀ ਦਾ ਲਾਇਸੈਂਸ ਹੀ ਨਹੀਂ ਲਿਆ। ਸਗੋਂ ਪਹਿਲਾਂ ਤੋਂ ਜਿਹੜੇ ਮਾਰਕੀਟ 'ਚ ਕੋਈ ਲਾਇਸੈਂਸ ਅਵੇਲੇਬਲ ਹੁੰਦੇ ਨੇ ਉਹ ਲੈ ਲੈਂਦਾ, ਜਾਂ ਕਿਸੇ ਹੋਰ ਆਪਣੇ ਜਾਣਕਾਰ ਵਿਅਕਤੀ ਨਾਂ 'ਤੇ, ਜਿਵੇਂ ਅੱਜ ਕੱਲ੍ਹ ਉਹ ਖੰਨੇ 'ਚ ਕੰਮ ਕਰ ਰਿਹਾ, ਕੋਈ ਤੇਜਾ ਸਿੰਘ ਨਾਂ ਦਾ ਵਿਅਕਤੀ ਹੈ, ਉਹ ਪੇਸ਼ੇ ਤੋਂ ਕਸਾਈ ਹੈ, ਮੀਟ ਦਾ ਕੰਮ ਕਰਦਾ ਉਹ, ਕੱਟਣ ਵੱਢਣ ਦਾ, ਅਤੇ ਉਹਦੇ ਨਾਂ 'ਤੇ ਕੰਮ ਲੈ ਕੇ ਉਹ ਖੰਨਾ 'ਚ ਕਰ ਰਿਹਾ। ਇਸ ਤੋਂ ਇਲਾਵਾ ਜੇ ਸਿੱਧੇ ਤੌਰ 'ਤੇ ਗੱਲ ਕਰੀਏ, ਬਤੌਰ ਵਿਸਲ ਬਲੋਵਰ ਅੰਮ੍ਰਿਤਪਾਲ ਨੇ ਆਵਾਜ਼ ਚੁੱਕੀ, ਤਾਂ ਪੰਜਾਬ ਦਾ ਇੱਕ IPS ਅਧਿਕਾਰੀ ਜੋ ਜ਼ਿਲ੍ਹਾ ਪਟਿਆਲਾ 'ਚ ਬੜੇ ਉੱਚ ਅਹੁਦੇ 'ਤੇ ਹੈ, ਉਹ ਉਹਦਾ ਸਾਥ ਦੇ ਰਿਹਾ। ਕੁੱਲ ਮਿਲਾ ਕੇ ਮਾਮਲਾ ਕੀ ਹੈ ਅੰਮ੍ਰਿਤਪਾਲ ਤੋਂ ਜਾਣਦੇ ਹਾਂ। ਸੋ ਅੰਮ੍ਰਿਤ, ਪਹਿਲਾਂ ਤਾਂ ਇਹੀ ਜਾਣਨਾ ਚਾਹਾਂਗੇ ਕਿ ਗੁਰਿੰਦਰ ਸਿੰਘ ਬੈਨੀਪਾਲ ਦੇ ਮਾਮਲੇ, ਤੁਸੀਂ ਵਿਸਲ ਬਲੋਰ ਦੇ ਤੌਰ 'ਤੇ ਕੰਮ ਕਰ ਰਹੇ ਹੋ, ਇਹ ਸਾਰੀ ਤੁਹਾਨੂੰ ਜਾਣਕਾਰੀ ਕਿਸ ਤਰ੍ਹਾਂ ਹੋਈ? ਸਤਿ ਸ਼੍ਰੀ ਅਕਾਲ ਜੀ। ਫਸਟ ਆਫ ਆਲ ਸਰ, ਇਹ ਮੇਰੇ ਨੌਲੇਜ ਦੇ ਵਿੱਚ ਹੀ ਹੈ। ਮੇਰੇ ਕੋਲ 2018-19 ਤੱਕ ਕੰਮ ਕੀਤਾ ਸਰ, 20 ਤੱਕ, ਲੋਕਡਾਊਨ ਤੋਂ ਪਹਿਲਾਂ। ਫਸਟ ਜਦੋਂ ਉਦੋਂ ਕੰਮ ਕਰ ਰਿਹਾ ਸੀ ਸਰ, ਬਿਲਕੁਲ ਸਹੀ ਸੀ। ਉਸ ਤੋਂ ਬਾਅਦ ਜਦੋਂ ਕਿਸਾਨ ਯੂਨੀਅਨ ਦੇ ਧਰਨੇ ਲੱਗੇ, ਜਾਂ ਇਹ ਪੈਕੇਜ ਸਿਸਟਮ ਦੇ ਵਿੱਚ ਬੱਚਿਆਂ ਦੀ ਫਾਈਲਸ ਨਹੀਂ ਲਾਉਣੀਆਂ, ਕਈ ਹਜ਼ਾਰਾਂ ਬੱਚਿਆਂ ਨੂੰ ਇਹਨੇ ਬੈਨ ਕਰਵਾਤਾ।
तो कई इन्होंने फाइल्स लाइया नहीं, फेक रिफ्यूजल दित्तियां सर। जो इस खिलाफ मैं ये आवाज़ उठाई तो इन्हें ज मैं जा कोई होर नाल कौंसलर कुड़ियां मुंडे से तो इन्हें उन्होंने आवाज़ को दबाने लई जा धमकियां देनियां परचे दर्ज करवाता सर मेरे खिलाफ जिहड़े बच्चे छड़ के गए सी उत्थे कौंसलर कि तुसीं सर मेरे को जबरदस्ती काम करो। तो यह सिर्फ जिवें फेक एफ आई आर बना के बुआ किसी का दिखा के दर्ज करवा दित्तियां। उस तो बाद सर ये हुण उड़ान इमीग्रेशन जो इहदा कांड होया सर ਇਹ ਕਿੱਥੇ ਕੰਪਨੀ ਉਡਾਨ ਇਮੀਗ੍ਰੇਸ਼ਨ? ਉਡਾਨ ਇਮੀਗ੍ਰੇਸ਼ਨ ਸਰ ਫੇਸ 2 ਅਰਬਨ ਸਟੇਟ ਦੇ ਵਿੱਚ ਸੀ ਜਿਹਦਾ ਕਿਹੜਾ ਜ਼ਿਲ੍ਹਾ? ਪਟਿਆਲਾ ਜੀ, ਖਾਸ ਪਟਿਆਲੇ ਵਿੱਚ ਅਰਬਨ ਸਟੇਟ ਫੇਸ 2 ਦੇ ਵਿੱਚ ਸੀ। ਅਰਬਨ ਸਟੇਟ ਥਾਣੇ ਦੇ ਵਿੱਚ ਸਰ ਜਦੋਂ ਆਈ ਜੀ ਸਾਹਿਬ ਨੂੰ ਪਤਾ ਚੱਲਿਆ ਤਾਂ ਆਈ ਜੀ ਸਾਹਿਬ ਨੇ ਸਟ੍ਰਿਕਟਲੀ ਇਸ ਸੈਕਸ਼ਨ ਲਿੱਤਾ। ਕਿਹੜੇ ਆਈ ਜੀ? ਮੁਖਤਿਆਰ ਸਿੰਘ ਛੀਨਾ ਸਾਹਿਬ, ਮੁਖਵਿੰਦਰ ਸਿੰਘ ਛੀਨਾ ਨਾਮ ਸਿੰਘ ਸੋਰੀ ਛੀਨਾ ਸਾਹਿਬ ਜੀ, ਉਹਨਾਂ ਨੇ ਸਟ੍ਰਿਕਟਲੀ ਇਹਨਾਂ ਦੇ ਗੁਰਪ੍ਰੀਤ ਸਿੰਘ ਦੇ ਐਕਸ਼ਨ ਲਿੱਤਾ ਤਾਂ ਇਹਦੇ 'ਤੇ ਅਰੈਸਟ ਕੀਤੀ ਅਤੇ ਇਹਦੇ ਕਾਫੀ ਕੰਪਲੇਂਟਸ ਦਰਜ ਨੇ ਇਹਦੇ ਖਿਲਾਫ। ਐਫ ਆਈ ਆਰ ਸਿਰਫ ਦੋ ਹੋਈਆਂ, महीने डेढ़ महीने की जेल कट्टन तो बाद व्यक्ति बाहर आ के फिर हुण कॉस्टवे इमीग्रेशन खन्ना विच काम कर रहा। पहला तो ये को लाइसेंस हाले तक है ही नहीं सर। जे हुण अप्लाई किया हो तेजा सिंह के नाम से थर्ड परसन के नाम तो लाइसेंस ले लेगा। साल डेढ़ साल इतने भी ठगिया मारे सर। तेजा सिंह का की काम है सर? बेसिकली जिथे तक मेरी नॉलेज आया, जिथे मैं पता कराया अपने लैवल से, कहें सर पहला वो मीट शॉप का काम करता से, हुण मैनू नहीं पता की कर रहा, बट एक खुद अपना उत्थे बैठदा थर्ड फ्लोर के उत्ते। जेडे उत्थे दे काउंसलर ने अपना फेक नाम दसदे ने, रियल नेम नहीं दसदे। उड़ान दे विच तुसी काम कीता इहदे कोल पटियाले? हां, तुसी केड़ी कंपनी च कीता सी? मैं नेक्स्ट इमीग्रेशन च कीता सर। वो भी पटियाले सीगी? हां जी, उड़ान च मैं गया सी, 1 मंथ दे राउंड गया होणा इहदे कोल। जदों उत्थे ही देखिया माहौल ਤਾਂ ਉੱਥੇ ਕੁਛ ਐਜਾ ਸਹੀ ਨਹੀਂ ਸੀ। ਮਤਲਬ ਕੀ ਕਰ ਰਹੇ ਸੀ ਐਜ਼ ਏ ਉੱਥੇ ਕੀ ਕੰਮ ਕਰ ਰਹੇ? ਐਜ਼ ਏ ਕਾਉਂਸਲਰ ਸੀ ਸਰ। ਕਾਉਂਸਲਰ ਸੀ, ਐਜ਼ ਏ ਕਾਉਂਸਲਰ ਸੀ। ਜਦੋਂ ਇਹਦੇ ਖਿਲਾਫ ਮੈਂ ਕੰਪਲੇਂਟ ਦਿੱਤੀਆਂ ਕਿ ਇਹ ਕੰਮ ਸਹੀ ਨਹੀਂ ਕਰ ਰਿਹਾ ਕੁਛ ਵੀ ਵਟ ਐਵਰ, ਤਾਂ ਇਹਨੇ ਮੇਰੇ 'ਤੇ ਉਲਟਾ ਝੂਠੇ ਬਲੇਮ, ਮੇਰੇ 'ਤੇ ਧਮਕੀਆਂ, ਮਤਲਬ ਕਿ ਲਾਸਟ 1 ਈਅਰ ਤੋਂ ਲੱਗਿਆ ਹੋਇਆ ਸਰ। ਗੱਲ ਇਹ ਅੰਮ੍ਰਿਤਪਾਲ ਬਈ, ਤੁਸੀਂ ਉਹਦੇ ਕੋਲ ਮੁਲਾਜ਼ਮ ਦੇ ਤੌਰ 'ਤੇ ਕੰਮ ਵੀ ਕੀਤਾ ਬੈਨੀਪਾਲ ਕੋਲ? ਹਾਂਜੀ। ਅਤੇ ਉਹ ਤੁਹਾਡਾ ਰਿਸ਼ਤੇਦਾਰ ਵੀ ਹੈਗਾ ਜਿਵੇਂ ਤੁਸੀਂ ਦੱਸਿਆ? ਹਾਂਜੀ। ਫਿਰ ਕੀ ਵਜ੍ਹਾ ਰਹੀ ਸੀ ਕਿ ਮਤਲਬ ਤੁਸੀਂ ਆਪਾਂ ਕਹੀਏ ਜੇ ਕੁਛ ਗਲਤ ਕਰ ਰਹੇ ਸੀ ਉਸ ਚੀਜ਼ ਨੂੰ ਤੁਸੀਂ ਉਜਾਗਰ ਕਰਨ ਦਾ ਮਨ ਬਣਾ ਲਿਆ, ਉਹ ਕੀ ਵਜ੍ਹਾ ਬਣੀ? ਸਰ ਕਿੱਥੇ ਨਾ ਕਿੱਥੇ ਆਪਣੇ ਮਨ 'ਚ ਤਾਂ ਫੁਰਨਾ ਆ ਹੀ ਜਾਂਦਾ ਸਰ। ਮੇਰੀ ਇਨ ਲੋਸ ਫੈਮਿਲੀ ਤੱਕ ਇਹਨੇ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਸੀ ਜਦੋਂ ਮੇਰੀ ਮੈਰਿਜ ਹੋ ਗਈ ਲਾਸਟ ਈਅਰ। ਤਾਂ ਮੇਰੀ ਪਰਸਨਲ ਲਾਈਫ ਦੇ ਵਿੱਚ ਵੀ ਆ ਕੇ ਜ਼ਬਰਦਸਤੀ ਮੈਂ ਕੰਮ ਕਰ, ਤੂੰ ਖੰਨੇ ਕੋਠੀ ਲਿਆ ਦਿੰਦਾ ਤੈਨੂੰ ਮੈਂ ਉੱਥੇ ਕੰਮ ਕਰ, ਯਾਰ ਤੂੰ ਗਲਤ ਕੰਮ ਕਰਦਾ ਸੀ ਤੇਰਾ ਸਾਥ ਨਹੀਂ ਦੇਣਾ। ਠੀਕ ਹੈ, ਠੀਕ ਹੈ ਜੀ। ਤਾਂ ਇੰਨਾ ਤੂੰ ਫਿਊਚਰ ਖਰਾਬ ਕਰ ਰਿਹਾ ਬੱਚਿਆਂ ਦਾ। ਜਦੋਂ ਇਸ ਖਿਲਾਫ਼ ਦਿੱਤੀ ਇਹਦਾ ਇਹ ਕਿ ਕਦੋਂ ਤੂੰ ਕਰ ਕੀ ਲਏਗਾ ਕਿ ਮੇਰੇ ਅਫਸਰਾਂ ਨਾਲ ਪੂਰੀ ਗੱਲਬਾਤ ਆ, ਲੈਂਡਲੋਰਡ ਮੈਂ ਆ ਇਹਦੇ। ਮਤਲਬ ਚਲੋ ਕੋਈ ਗੱਲ ਨਹੀਂ, ਤੁਸੀਂ ਜਿੱਥੇ ਤੱਕ ਕਰ ਸਕਦੇ ਯਾਰ, ਜੇ ਅਸੀਂ ਘੱਟ ਕਮਾਈਏ ਵੱਧ ਕਮਾਈਏ ਆਪਣੀ ਆ, ਪਰ ਸਾਡੀ ਲਾਈਫ ਇਨਵੋਲਵ ਨਾ ਕਰ। ਬਟ ਇਹਨੇ ਧਮਕੀਆਂ ਕੰਟੀਨਿਊਸਲੀ, ਮੇਰੇ ਕੋਲ ਵਾਇਸ ਮੈਸੇਜ, ਵੀਡੀਓ ਸਭ ਕੁਝ ਮੌਜੂਦ ਆ। ਤਾਂ ਇਹਨੇ ਜਦੋਂ ਮੈਂ ਇਹਦੇ ਖਿਲਾਫ਼ ਕੰਪਲੇਂਟ ਦਿੱਤੀ ਤਾਂ ਮੈਨੂੰ ਲੱਗਦਾ ਕਿ ਜਦੋਂ ਐਸ ਐਸ ਪੀ ਵਰੁਣ ਸ਼ਰਮਾ ਨੇ ਮੇਰੇ ਖਿਲਾਫ਼ 23 ਜੂਨ ਪਟਿਆਲਾ ਇਹਦੀ ਵਾਇਰਲੈਸ ਕਰ ਦਿੱਤੀ ਗਈ ਕਿ ਕਿਸੇ ਨਾ ਕਿਸੇ ਫਾਲਸ ਕੇਸ ਦੇ ਵਿੱਚ ਨਾਕਾਬੰਦੀ ਕਰਕੇ ਇਹਨੂੰ ਕੋਈ ਗੋਲੀਆਂ ਪਾ ਦਈਏ, ਚਿੱਟਾ ਪਾ ਦਈਏ, ਉਹਦਾ ਜਾਗਦਾ ਸਬੂਤ ਇਹ ਹੈ ਕਿ ਜਦੋਂ ਮੈਂ BOI ਚੀਫ ਕੋਲ ਲਾਸਟ 30 ਨੂੰ ਪੇਸ਼ ਹੋਇਆ LK ਯਾਦਵ ਜੀ ਕੋਲ ਕਿ ਮੇਰੇ ਖਿਲਾਫ਼ ਵਾਇਰਲੈਸ ਕੀਤੀ ਗਈ ਸੀ, ਜਿਹਦਾ RTI ਦੇ ਥਰੂ ਵੀ ਜਵਾਬ ਨਹੀਂ ਦਿੱਤਾ ਗਿਆ, ਲੈਣ ਤੋਂ ਮਨਾ ਕਰ ਦਿੱਤਾ ਗਿਆ ਉਲਟਾ। ਮਤਲਬ ਤੁਸੀਂ ਕੀ ਕਹਿੰਦੇ ਹੋ ਕਿ ਕਿਹੜਾ ਪੁਲਿਸ ਅਧਿਕਾਰੀ IPS ਜਿਹੜਾ ਬੈਨੀਪਾਲ ਦਾ ਸਾਥ ਦੇ ਰਿਹਾ? ਸਰ ਇਹਦੇ ਵਿੱਚ ਦੇਖੋ, ਮੈਂ ਸਿੱਧਾ ਡਾਇਰੈਕਟ ਨਹੀਂ ਕਹਿ ਰਿਹਾ, ਮੈਂ ਸਿਰਫ ਇਨਵੈਸਟੀਗੇਸ਼ਨ ਕਹਿ ਰਿਹਾ ਕਿ ਜੇ ਵਾਇਰਲੈਸ ਕੀਤੀ ਗਈ ਆ SSP ਵਰੁਣ ਸ਼ਰਮਾ ਜੀ ਵੱਲੋਂ ਤਾਂ ਉਹਦੀ ਇਨਵੈਸਟੀਗੇਸ਼ਨ ਹੋਏ, ਕਿਉਂਕਿ ਇਹ ਕਹਿੰਦੇ ਕਿ ਵਾਇਰਲੈਸ ਕਤਲ ਕੇਸ ਦੇ ਵਿੱਚ ਸੰਬੰਧ ਕੀਤੀ ਗਈ ਸੀ 23 ਜੂਨ ਨੂੰ। ਜੇ ਕਤਲ ਕੇਸ ਦੇ ਵਿੱਚ ਵਾਇਰਲੈਸ ਕੀਤੀ ਗਈ ਸੀ ਤਾਂ ਹਰਿਆਣਾ ਦੇ ਸਿੰਘ ਸਭਾ ਯਮੁਨਾਨਗਰ ਗੁਰਦੁਆਰੇ ਦੇ ਵਿੱਚ ਹਰਿਆਣਾ ਪੁਲਿਸ ਕਿਉਂ ਆਈ ਮੈਨੂੰ ਫਾਈਂਡ ਕਰਨ ਲਈ? ਜਾਂ ਸਹਾਰਨਪੁਰ ਗੁਰਦੁਆਰਾ ਸਾਹਿਬ 'ਚ ਵੀਡੀਓ ਰਿਕਾਰਡਿੰਗ ਕਿਉਂ ਤੁਸੀਂ ਰਿਕਾਰਡ ਕਢਾਇਆ? ਜਾਂ ਬੰਗਲਾ ਸਾਹਿਬ ਗੁਰਦੁਆਰਾ ਦੇ ਵਿੱਚ ਪ੍ਰਧਾਨ ਸਾਹਿਬ ਨੂੰ ਕਿਉਂ ਫੋਨ ਕੀਤਾ ਗਿਆ ਜਦੋਂ ਬਲੈਂਕਟ ਮੇਲ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਇਹਨਾਂ ਤੋਂ ਜਸਟੀਫਾਈ ਨਹੀਂ ਹੋਇਆ ਕਿ ਇਹਨਾਂ ਨੇ ਕਿਹਾ ਕਿ ਇਸ ਲੜਕੇ ਦੇ ਖਿਲਾਫ਼ ਕੋਈ ਵੀ ਕੰਪਲੇਂਟ ਨਹੀਂ ਹੈ ਕੋਰਟ ਦੇ ਵਿੱਚ? ਜੇ ਕੋਈ ਕੰਪਲੇਂਟ ਦਰਜ ਨਹੀਂ ਸੀ ਮੇਰੇ ਖਿਲਾਫ਼ ਵਿਦਆਊਟ ਐਨੀ ਰੀਜ਼ਨ, ਤੁਸੀਂ ਵਾਇਰਲੈਸ ਕਿਉਂ ਕੀਤੀ? ਤੁਸੀਂ ਪੁਲਿਸ ਨੂੰ ਵੈਸੇ ਜਾ ਕੇ ਪਤਾ ਕੀਤਾ ਕਿ ਮੇਰੇ ਫੜਿਆ ਜਾ ਰਿਹਾ ਮੈਨੂੰ ਜਾਂ ਪੁਲਿਸਮੈਨ ਲੱਭ ਰਹੀ ਹੈ, ਮੈਂ ਖੁਦ ਥਾਣੇ ਆ ਜਾਂਦਾ, ਦੱਸੋ ਜੀ ਕਿਹੜੇ ਕਤਲ ਮਾਮਲੇ 'ਚ ਮੇਰੀ ਲੋੜ ਹੈ? ਉਹਦਾ ਦੱਸ ਰਿਹਾ ਸਰ, ਜਿਹਦਾ ਇੱਕ ਚੈਨਲ ਆ ਪ੍ਰੋਪਰ ਲੀਗਲ ਚੈਨਲ ਆ, ਉਹਦੇ ਮੈਂ ਬਲੈਂਕਟ ਮੇਲ ਪਾਈ ਕੋਰਟ ਦੇ ਵਿੱਚ ਕਿ ਜੇ ਮੇਰੇ ਖਿਲਾਫ਼ ਕੋਈ ਮੌਜੂਦਾ ਇਹਦੇ ਥਾਣੇ ਵਿੱਚ ਕੋਈ ਕੰਪਲੇਂਟ ਮੌਜੂਦ ਆ ਤਾਂ ਉਹ ਰਿਕਾਰਡ ਕੋਰਟ 'ਚ ਪੇਸ਼ ਕੀਤਾ ਜਾਏ। ਉਹਦੇ ਵਿੱਚ ਇਹਨਾਂ ਕੋਲ ਕੋਈ ਰਿਕਾਰਡ ਪੇਸ਼ ਨਹੀਂ ਹੋਇਆ, ਇਹਨਾਂ ਨੇ ਕਿਹਾ ਕਿ ਇਹਦੇ ਖਿਲਾਫ਼ ਕੋਈ ਵੀ ਕੰਪਲੇਂਟ ਨਹੀਂ ਹੈ। ਤੁਹਾਨੂੰ ਬਲੈਂਕਟ ਬਾਲ ਪਾਉਣ ਦੀ ਲੋੜ ਕੀ ਪੈ ਗਈ? ਤੁਹਾਡੇ ਖਿਲਾਫ਼ ਕੋਈ ਕਾਲ ਨਹੀਂ ਹੈ ਪੁਲਿਸ ਦੀ, ਕੋਈ ਕੰਪਲੇਂਟ ਨਹੀਂ ਹੈ, ਕੋਈ ਪਰਚਾ ਨਹੀਂ ਹੈ, ਤੁਹਾਨੂੰ ਕਿਸੇ ਦਾ ਡਰ ਪੈ ਗਿਆ? ਇਹਦੇ ਵਿੱਚ ਸਰ ਜਦੋਂ ਮੈਨੂੰ ਪਤਾ ਚੱਲਿਆ ਕਿ ਗੁਰਪ੍ਰੀਤ ਸਿੰਘ ਨੇ ਮੇਰੇ ਜਿਵੇਂ ਫਾਲਸ ਕੰਪਲੇਂਟ ਕਰਵਾ ਦਿੰਦਾ ਸਰ,
क्योंकि इदा ये काम ही आई है किसी किसी गलत तरीके फसा देना, जिवें लहरे गागे विच मेरे 400 गलत मुकदमा दर्ज कराता। की परचा वह दसोंगे? सर इन्हें अपने गुलकरणजीत सिंह जिहड़ा भतीजा सका पिंड इसड़ू दा रहण वाला ਉਹਦੇ ਵੱਲੋਂ ਮੇਰੇ 'ਤੇ ਇੱਕ ਪਰਚਾ ਦਰਜ ਕਰਵਾਇਆ। ਉਹਦੇ ਵਿਅਕਤੀ ਦੇ ਖਿਲਾਫ਼ ਵੀ ਹੁਣ ਕਈ ਪਰਚੇ ਦਰਜ ਨੇ। ਕੀ ਦੋਸ਼ ਲਾਇਆ ਸੀ ਉਹਦੇ? ਉਹਦੇ ਵਿੱਚ ਇੰਨੇ ਸਾਡੇ ਜਿਹੜੇ ਇੰਪਲੋਏ ਸੀ ਆਪਣਾ ਜਿਹੜਾ ਉੱਥੋਂ ਦੀ ਨੌਕਰੀ ਛੱਡ ਗਏ ਸੀ, ਉਹਨਾਂ ਨੇ ਦਿਖਾਇਆ ਕਿ ਇਹਨਾਂ 10-8 ਬੰਦਿਆਂ ਨੇ ਸਾਡੇ ਤੋਂ 5 ਲੱਖ ਰੁਪਏ ਲਿੱਤਾ ਇਮੀਗ੍ਰੇਸ਼ਨ ਦਾ, ਜਦਕਿ ਬਾਹਰ ਭੇਜਣ ਦਾ ਕੋਈ ਫੇਕ ਅਨੀਸ਼ ਵੀਜ਼ਾ ਨਾਮ 'ਤੇ ਕੰਪਨੀ ਦਿਖਾ ਕੇ ਸਰ, ਅਤੇ ਉਹਦੇ ਉਹਨਾਂ ਦਾ ਹੀ ਨਾਮ ਮੇਰਾ ਨਾਮ ਇਨਵੋਲਵਮੈਂਟ ਕਰ ਦਿੱਤਾ ਬਾਅਦ ਦੇ ਵਿੱਚ, ਜੋ ਪੁਲਿਸ ਨੇ ਆਪਣੀ ਮਿਸਲ ਦੇ ਵਿੱਚ, ਅਤੇ ਬਾਅਦ 'ਚ ਵਿੱਚ ਦੋਸ਼ੀ ਐਫੀਡੇਵਿਟ ਦੇ ਰਿਹਾ ਸਰ ਗੁਲਕਰਨਜੀਤ ਸਿੰਘ ਕਿ ਮੇਰੇ ਤੋਂ ਗਲਤ ਬੰਦੇ ਆਇਡੈਂਟੀਫਾਈ ਹੋ ਗਏ, ਇਹ ਬੰਦੇ ਉਹ ਨਹੀਂ ਹੈਗੇ। ਪੁਲਿਸ ਕਪਤਾਨ ਨੇ ਉਹੀ ਤੁਹਾਨੂੰ ਬੇਕਸੂਰ ਕਹਿ ਰਿਹਾ, ਉਹੀ ਬੇਕਸੂਰ ਕਹਿ ਰਿਹਾ ਜੀ ਇਹ ਬੰਦੇ ਉਹ ਨਹੀਂ ਹੈਗੇ, ਕਿਉਂਕਿ ਪੁਲਿਸ ਨੇ ਹੁਣ ਕੀ ਕੀਤਾ ਉੱਥੋਂ ਦੀ, ਇੱਕ ਤਾਂ ਉਹਨਾਂ ਨੂੰ ਸੇਫ ਕਰਤਾ, ਹੁਣ ਬਾਅਦ ਦੇ ਵਿੱਚ ਕੀ ਹੈ ਸਰ 3 ਮਹੀਨੇ ਜੇਲ੍ਹ ਕੱਟਣ ਤੋਂ ਬਾਅਦ ਹਰਾਸਮੈਂਟ ਤੋਂ ਬਾਅਦ ਮਾਨਹਾਨੀ ਤੋਂ ਇਲਾਵਾ ਕੁਝ ਤੁਹਾਡੇ ਕੋਲ ਰਹਿ ਨਹੀਂ ਜਾਂਦਾ। ਤੁਸੀਂ ਕੱਟ ਕੇ ਆਏ ਜੇਲ੍ਹ? ਬਿਲਕੁਲ ਡੈਫੀਨੇਟਲੀ ਸਰ, 3 ਮਹੀਨੇ ਮੇਰੀ ਅਰੈਸਟ ਹੋਈ ਹੈ ਸਰ। ਕਿਹੜੀ ਜੇਲ੍ਹ 'ਚ ਰਹੇ ਹੋ? ਸੰਗਰੂਰ ਜੇਲ੍ਹ ਬਠਿੰਡਾ ਜੇਲ੍ਹ ਸਰ। ਤੁਹਾਡੀ ਗਲਤ ਜਿਹੜੀ ਸੱਟ ਦਾ ਨਿਸ਼ਾਨ ਹੈ, ਇਹਦਾ ਵੀ ਇਸ ਮਾਮਲੇ ਨਾਲ ਕੋਈ ਤਾਲੁਕ ਹੈ ਬੈਨੀਪਾਲ ਨਾਲ? ਬਿਲਕੁਲ ਸਰ, ਬੈਨੀ ਗੁਰਪ੍ਰੀਤ ਸਿੰਘ ਬੈਨੀਪਾਲ ਪਹਿਲਾਂ 10 ਜੁਲਾਈ ਨੂੰ ਮੇਰੇ ਘਰ ਆਇਆ ਸਰ, ਉਸ ਤੋਂ ਬਾਅਦ ਮੇਰੇ ਕੋਲ 17 ਅਗਸਤ ਨੂੰ ਅਟੈਕ ਕੀਤਾ ਸਰ, ਜਿਹਦੇ ਵਿੱਚ ਮੇਰਾ ਚੀਜ਼ ਫ੍ਰੈਕਚਰ ਆ ਸਰ, ਅਤੇ ਮੇਰੇ 'ਤੇ ਬਲੇਡ ਨਾਲ ਕੱਟ ਮਾਰੇ ਗਏ। ਅੱਛਾ, ਇਹ ਬਲੇਡ ਦੇ ਕੱਟ ਹੈ? ਹਾਂਜੀ, ਇਹਨਾਂ ਕੋਲ ਸਰਜੀਕਲ ਬਲੇਡ ਸੀ ਸਰ। ਅੱਛਾ, ਅਤੇ ਬਿੰਡੇ ਵੀਡੀਓ ਪਈ ਹੈ ਸਰ, ਉਸ ਤੋਂ ਬਾਅਦ ਜਦੋਂ ਇਹਨਾਂ ਨੇ ਮੈਨੂੰ, ਜਦੋਂ ਮੈਂ ਛੁਪ ਛੁਪੀ 'ਤੇ ਹੋ ਗਿਆ, ਬਲੀਡਿੰਗ ਹੋ ਗਈ, ਮੇਰੇ ਕੋਲ ਵੀਡੀਓ ਵੀ ਪਈ ਹੈ ਸਾਰੀ, ਤਾਂ ਬੇਸਿਕਲੀ ਇਹਨਾਂ ਦਾ ਮੋਟਿਵ ਇਹ ਸੀ ਕਿ ਸੁੱਤੇ ਪੇ ਦੀਆਂ ਨਸਾਂ ਕੱਟਦੀ ਹੈ, ਅਤੇ ਸ਼ੋਅ ਇਹ ਕਰੀਏ ਕਿ ਬੰਦੇ ਨੇ ਸੁਸਾਈਡ ਕਰ ਲਿਆ। ਤੁਹਾਡੇ ਘਰ 'ਚ ਹੋਇਆ ਸਰ? ਹਾਂ, ਮੈਂ ਜਦੋਂ ਘਰ ਤੋਂ ਬਾਹਰ ਭੱਜ ਲਿਆ ਸਰ, ਜਦੋਂ ਮੇਰੇ ਘਰ ਦੇ ਅੰਦਰ ਐਂਟਰ ਹੋਇਆ, ਮੈਂ ਪਿੱਛੇ ਬੈਗ ਤੋਂ ਭੱਜਿਆ, ਤਾਂ ਸਾਰਾ ਉਸ ਤੋਂ ਬਾਅਦ ਜਦੋਂ ਮੈਂ ਰਜਿੰਦਰਾ ਹੋਸਪਿਟਲ ਐਡਮਿਟ ਹੋ ਗਿਆ, 22 ਤਰੀਕ ਨੂੰ ਫਿਰ ਆਏ ਸਰ, ਜਿਹਦੀ ਵੀਡੀਓਗ੍ਰਾਫੀ ਮੇਰੇ ਕੋਲ ਮਜ਼ਬੂਤ ਆ, ਬੈਕ ਸਾਈਡ ਤੋਂ ਫਰੰਟ ਸਾਈਡ ਤੋਂ ਆਏ ਕਿ ਦੁਬਾਰਾ ਇਹਦੇ ਗੁੱਜੀਆਂ ਹੋਰ ਸੱਟਾਂ ਮਾਰੀਏ, ਹਾਲੇ ਵੀ ਉਹਨਾਂ ਨੂੰ ਸੰਤੁਸ਼ਟੀ ਨਹੀਂ ਹੋਈ। 22 ਤਰੀਕ ਨੂੰ ਆਈ ਥਿੰਕ ਮੈਨੂੰ ਉਹਦਾ ਪਰਚਾ ਦਰਜ ਹੋਇਆ, 22 ਤਰੀਕ ਨੂੰ ਹੀ ਮੇਰੇ ਘਰ ਆ ਕੇ ਅੰਦਰ ਬੈਠ ਕੇ ਹੋਰ ਜੋ ਕੱਪੜੇ ਜਾਂ ਕੁਛ ਕੀਮਤੀ ਚੀਜ਼ਾਂ ਉਹ ਲੈ ਕੇ ਉਹ ਪੂਰੀ ਬਦਮਾਸ਼ੀ ਕਰਕੇ ਗਏ ਸਰ। ਮਤਲਬ ਇਹ ਤੁਸੀਂ ਇਹ ਕਹਿੰਦੇ ਕੁੱਲ ਮਿਲਾ ਕੇ ਵੀ ਜੇ ਬੈਨੀਪਾਲ ਫੇਕ ਇਮੀਗ੍ਰੇਸ਼ਨ ਕੰਮ ਕਰ ਰਿਹਾ ਤਾਂ ਤੁਸੀਂ ਉਸ ਚੀਜ਼ ਦੀ ਪੋਲ ਖੋਲੀ ਆਪਣੇ ਵੱਲੋਂ, ਦੱਸਿਆ ਤੁਸੀਂ ਉਜਾਗਰ ਕੀਤਾ ਮਸਲੇ ਨੂੰ, ਅਤੇ ਉਹਨੂੰ ਬਚਾਉਣ ਦੇ ਵਿੱਚ ਵਰੁਣ ਸ਼ਰਮਾ ਦਾ ਹੱਥ ਹੈ IPS ਅਧਿਕਾਰੀ ਦਾ, ਜਾਂ ਉਹਨਾਂ ਦੀ ਭੂਮਿਕਾ ਦੀ ਜਾਂਚ ਦੀ ਮੰਗ ਕਰਦੇ ਹੋ? ਉਹਨਾਂ ਦੀ ਭੂਮਿਕਾ ਦੀ ਜਾਂਚ ਦੀ ਮੰਗ ਕਰ ਰਿਹਾ ਸਰ, ਅਤੇ ਪਲੱਸ ਮੈਂ ਵਿਜੀਲੈਂਸ ਬਿਊਰੋ ਵੀ ਕੁਛ ਚੀਜ਼ਾਂ ਦਿੱਤੀਆਂ ਸਰ, ਪਰੂਫ ਦਿੱਤੇ ਨੇ, ਜੋ ਕਿ ਉਹਨਾਂ ਨੇ ਮੈਨੂੰ ਟਰੱਸਟ ਕੀਤਾ DGP ਸਾਹਿਬ ਵਰਿੰਦਰ ਕੁਮਾਰ ਜੀ ਨੇ ਕਿ ਇਹਦਾ ਬਿਲਕੁਲ ਨਾਰਕੋ ਟੈਸਟ ਕਰਾਇਆ ਜਾਏਗਾ, ਫਲਾਇੰਗ ਸਕੋਡ ਦੇ ਜੋ ਮਨਮੋਹਨ ਸਿੰਘ ਨੇ ਉੱਥੇ DSP ਜਿਨ੍ਹਾਂ ਨੇ ਮੈਂ ਕੰਪਲੇਂਟ ਦਿੱਤੀ ਸੀ, ਸਪੀਡ ਪੋਸਟ ਵੀ ਕੀਤੀ ਹੈ, ਅਤੇ ਮੈਂ ਇਹਦੇ ਵਿੱਚ, ਮੈਨੂੰ ਲੱਗਦਾ ਇਹ ਇਕੱਲੇ ਇੱਕ ਦਾ ਨਹੀਂ, ਕਈ ਜਾਂਚ ਦਾ ਵਿਸ਼ਾ ਹੈ ਸਰ, CBI ਇਨਕੁਆਇਰੀ ਦੀ ਮੰਗ ਕਰਦਾ, ਕਿਉਂਕਿ ਜਦੋਂ ਮੇਰਾ ਨੰਬਰ ਟਰੇਸ 'ਤੇ ਲਾ ਦਿੱਤਾ ਗਿਆ, ਦੁਬਾਰਾ ਮੈਨੂੰ ਫਾਲਸ ਕੇਸ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਕਿਉਂ ਕੀਤੀ ਜਾ ਰਹੀ ਸੀ ਕਿ ਇਹ ਜਿਹੜਾ ਸਕੈਮ ਹੈ ਕਿਤੇ ਪਬਲਿਕਲੀ ਮੀਡੀਆ ਦੇ ਰਾਹੀਂ CM ਸਾਹਿਬ ਤੱਕ ਨਾ ਪਹੁੰਚ ਪਾਏ ਜਾਂ ਪਬਲਿਕ ਨੂੰ ਪਤਾ ਨਾ ਚੱਲ ਜਾਏ। ਤੁਸੀਂ ਜਿਵੇਂ ਦੱਸਿਆ ਵੀ ਆਪਣਾ ADGP ਅਮਰਦੀਪ ਸਿੰਘ ਰਾਏ ਉਹਨਾਂ ਨੇ, ਜਾਂ ਆਪਣਾ ਨਵਤੇਜ ਬਰਾੜ ਜਿਹੜੇ OSD2 CM ਨੇ ਉਹਨਾਂ ਨੇ, ਅਤੇ ਤੁਹਾਡੇ IG ਮੁਖਵਿੰਦਰ ਸਿੰਘ ਛੀਨਾ ਪਟਿਆਲ, ਤੁਹਾਡੀ ਬੜੀ ਹੈਲਪ ਕੀਤੀ ਹੈ, ਉਹ ਕਿਸ ਤਰ੍ਹਾਂ ਮਦਦ ਕੀਤੀ ਉਹਨਾਂ ਨੇ ਤੁਹਾਡੀ? ਦੇਖੋ ਸਰ, ਜਦੋਂ ਮੈਨੂੰ ਸਿਵਲ ਲਾਈਨ ਥਾਣੇ ਜਦੋਂ ਮੇਰੇ ਖਿਲਾਫ਼ ਫਾਲਸ ਕੰਪਲੇਂਟ ਦਰਜ ਹੋ ਰਹੀ ਸੀ, ਤਾਂ ਓਬਵੀਅਸ ਆ ਕਿਸੇ ਨਾ ਕਿਸੇ ਤਰੀਕੇ ਪਤਾ ਚੱਲ ਜਾਂਦਾ ਸਰ। ਮੈਂ IG ਸਾਹਿਬ ਪਟਿਆਲਾ ਕੋਲ ਪੇਸ਼ ਹੋਇਆ ਸਰ, ਮੈਂ ਉਹਨਾਂ ਨੂੰ ਬਿਲਕੁਲ ਪਰੂਫ ਦਿੱਤਾ ਕਿ ਮੇਰੇ 'ਤੇ ਪਹਿਲਾਂ ਗਲਤ ਮੁਕੱਦਮਾ ਦਰਜ ਹੋਇਆ, ਅਤੇ ਦੁਬਾਰਾ ਮੇਰੇ 'ਤੇ ਫਿਰ ਫਾਲਸ ਕੇਸ ਕਰਕੇ SSP ਨਾਲ ਸਿੱਧਾ ਕਹਿੰਦਾ ਮੇਰੀ ਗੱਲਬਾਤ ਆ ਕਿ ਮੈਨੂੰ ਅੰਦਰ ਦੁਬਾਰਾ ਕਰਨਾ ਚਾਹੁੰਦੇ ਸਰ, ਮੈਂ ਤੁਹਾਨੂੰ ਬੇਨਤੀ ਕੀਤੀ ਮੇਰੀ ਔਰ ਹੈਲਪ ਕੀਤੀ ਜਾਏ, ਤਾਂ ਛੀਨਾ ਸਾਹਿਬ ਨੇ ਪੂਰਾ ਭਰੋਸਾ ਦਿੱਤਾ ਕਿ ਨਹੀਂ ਅਜਾ ਕੁਛ ਨਹੀਂ ਹੋਗਾ, ਨਹੀਂ ਹੋਇਆ। ਬਟ ਜਦੋਂ ਇਹਨਾਂ ਨੂੰ ਇਹ ਪਤਾ ਚੱਲ ਗਿਆ ਕਿ ਵਿਜੀਲੈਂਸ ਬਿਊਰੋ ਦੇ ਵਿੱਚ ਮੇਰੀ ਕੰਪਲੇਂਟ ਦਿੱਤੀ ਹੋਈ ਹੈ, ਤਾਂ ਕਿਸੇ ਨਾ ਕਿਸੇ ਡਰ ਦੇ ਵਿੱਚ ਆ ਕੇ SSP ਸਾਹਿਬ ਪਟਿਆਲਾ, ਮੈਨੂੰ ਲੱਗਦਾ ਕਿ ਮੇਰੇ ਖਿਲਾਫ਼ ਵਾਇਰਲੈਸ ਕੀਤੀ, ਕਿਉਂਕਿ ਟੀਮਸ ਗਈਆਂ ਸਰ, ਮੈਨੂੰ ਲੱਗਦਾ ਨਹੀਂ, ਮੈਨੂੰ ਯਕੀਨ ਹੈ, ਮੈਂ ਇਨਵੈਸਟੀਗੇਸ਼ਨ ਦੀ ਮੰਗ ਕਰਦਾ ਕਿ ਟੀਮਸ, ਜੇ ਮੇਰੇ ਖਿਲਾਫ਼ ਕੋਈ ਕੰਪਲੇਂਟ ਨਹੀਂ ਸੀ ਤਾਂ ਤੁਸੀਂ ਮੇਰੇ ਖਿਲਾਫ਼ ਵਾਇਰਲੈਸ ਕਿਉਂ ਕੀਤੀ? ਅੱਛਾ, ਇੱਕ RTI ਸੀ ਜਿਹੜੀ ਤੁਸੀਂ ਉਹਨਾਂ ਨੂੰ ਦਿੱਤੀ, ਪਟਿਆਲਾ ਪੁਲਿਸ ਨੇ ਲੈਣ ਤੋਂ ਇਨਕਾਰ ਕਰ ਦਿੱਤਾ, ਉਹ ਕੀ ਹੈ? ਸਰ, ਇਹਦੇ ਵਿੱਚ ਮੈਂ SSP ਆਫਿਸ ਪਟਿਆਲਾ 'ਚ ਜਦੋਂ RTI ਪਾਈ ਕਿ 23 ਜੂਨ ਦੀ ਜਿਹੜੀ ਵਾਇਰਲੈਸ ਤੁਸੀਂ ਕਿਸ ਸੰਬੰਧ ਦੇ ਵਿੱਚ ਕੀਤੀ ਹੈ ਅਤੇ ਕਿਸ ਕੇਸ ਦੇ ਵਿੱਚ ਕੀਤੀ ਹੈ, ਤਾਂ ਉਹਨਾਂ ਦੇ ਲੈਣ ਤੋਂ ਹੀ ਮਨਾ ਕਰ ਦਿੱਤਾ ਸਰ। ਠੀਕ ਹੈ, ਠੀਕ ਹੈ ਜੀ। ਉਹਦੀ ਜਦੋਂ ਫਿਰ ਮੈਂ RTI ਜਦੋਂ ਆਪਣਾ ਸੂਚਨਾ ਕਮਿਸ਼ਨ ਮੋਹਾਲੀ ਪਾਈ ਸਰ ਅਫਸਰ ਨੂੰ, ਤਾਂ ਉਹਨਾਂ ਨੇ 8 ਤਰੀਕ 8-8 ਦੀ ਮਾਰ ਕੀਤੀ ਹੋਈ ਹੈ SSP ਸਾਹਿਬ ਪਟਿਆਲਾ ਨੂੰ, ਇਹਦਾ ਆਂਸਰ ਵੀ ਹਾਲੇ ਤੱਕ ਨਹੀਂ ਆਈ, ਜੋ ਮੈਂ ਇਨਕੁਆਇਰੀ ਮੰਗੀ ਹੈ ਸਰ ਜਾਣਕਾਰੀ, ਤਾਂ ਉਹ ਮੁਹੱਈਆ ਕਰਾਈ ਜਾਵੇ, ਨਹੀਂ ਦਿੱਤੀ ਸਰ। ਹੁਣ ਮੈਂ ਇਨਕੁਆਇਰੀ ਮੰਗੀ ਸੀ ਇਹਨਾਂ ਤੋਂ ਕਿ EO ਵਿੰਗ ਪਟਿਆਲਾ ਦੇ ਵਿੱਚ ਗੁਰਪ੍ਰੀਤ ਸਿੰਘ ਬੈਨੀਪਾਲ ਦੇ ਖਿਲਾਫ਼ ਕਿੰਨੀਆਂ ਕੰਪਲੇਂਟ ਪੈਂਡਿੰਗ ਨੇ ਅਤੇ FIR ਨੇ ਦਰਜ ਨੇ, ਤਾਂ ਉਸ ਚੀਜ਼ ਦੀ ਵੀ ਹਾਲੇ ਤੱਕ ਕੋਈ ਵੀ ਮੈਨੂੰ ਆਂਸਰ ਨਹੀਂ ਆਇਆ, ਜਦਕਿ ਮੇਰੇ ਲੈਵਲ 'ਤੇ ਜੋ ਮੈਨੂੰ ਸੋਰਸਿਸ ਤੋਂ ਪਤਾ ਚੱਲਿਆ ਕਿ 200+ ਕੰਪਲੇਂਟ ਤਾਂ ਇਹਦੀਆਂ EO ਵਿੰਗ ਪਟਿਆਲਾ 'ਚ ਪੈਂਡਿੰਗ ਪਈਆਂ। ਠੀਕ ਹੈ ਜੀ, ਜਦੋਂ ਮੈਂ
तो मेरा नंबर तक ट्रेस से लाया गया तो मैं फॉल्स केस द्वारा फसाने की कोशिश की जा रही है तो उन्होंने मेरा नंबर भी ट्रेस तो हटाया सर तो प्लस मैं भरोसा दिता कि तुहाडा मैटर सीएम साहब के नोटिस लिया जाएगा प्लस उन्होंने सिक्योरिटी वगैरह भी दी जाएगी जो आई जी साहब ने भी रिकमेंड करती से उन्होंने गुरप्रीत बैनीपाल तो तुम जी सारे दोष जो ला रहे हैं आप एक बार कॉल भी ला के देख लिए उन्होंने की कहते हैं सो जिन्हें दोष ला रहे हैं आप उन्होंने कॉल भी ला रहे हैं उन्हों का की कहना इस बारे गुरप्रीत सिंह बैनीपाल जिहड़े कि खन्ना च दोष है भी इमीग्रेशन कंपनी चलाउंदे ने या फिर अपना व्हाट्सएप कॉल ही जाएगी सर। अच्छा दूजी कॉल नहीं जाएगी इस नहीं जाएगी सारी व्हाट्सएप कॉल नहीं रिसीव नहीं करते कि जाएगी नहीं रिसीव भी नहीं करनी सर व्हाट्सएप कॉल ही अटेंड कर दो। अच्छा चलो दिस इज़ जर्नलिस्ट बलजीत मारवाहा ब्यूरो हेड फ्रॉम सकरोल पंजाब चैनल चंडीगढ़ सो राइट नाउ अमृतपाल सिंह सिटिंग विद अस एंड ही अलेज्ड यू दैट गुरप्रीत बैनीपाल कैरी ऑन प्लीज सो वी वांट द ऑफिशियल वर्जन ऑफ द गुरप्रीत थैंक यू सो मैसेज जरूर असं उन्होंने पाते ये उस पर लगे हुआ की कहें मैसेज पर एक बार व्हाट्सएप कॉल भी अपन ट्राई कर लें जिदा कहा जा रहा 99158 1999 जो दोष लाए जा रहे ने अमृतपाल उन्होंने वालों गोपी काला के नाम वाले नंबर शो हो रहे सो व्हाट्सएप कॉल भी आप लाई है उन्होंने उससे कोई जवाब आता जरूर देखते हैं घंटी जा रही है कॉल कट दी गई दूजे नंबर भी व्हाट्सएप भी जाएगा चलो एक होर नंबर सन दिता गया उससे भी कोशिश कर लें जो लिखाया सानू अमृतपाल उन्होंने 62840 33624 वाया सोल्यूशन हब के नाते नंबर शो हो रहा है जी सो इस भी कोशिश करते हैं कॉल करन दी रिंग जा रही है चुकया नहीं जा रहा फोन अच्छा विच जिन तुम गल की इन बिटवीन जो कॉल चक लेंगे कि वो तुम पुलिस सुरक्षा देने की भी गल हुई सी हाँ जी बिल्कुल डेफिनेटली क्योंकि मेरे से कंटीन्यूअसली अटैक जा कुछ विजिलेंस ब्यूरो दे विच जदों मैं पहुँच चुकिया तो ओबियस है कि जदों उन्होंने मैंने कहा कि दा पर्सन की रैसट करके दा नार्को टेस्ट कराया जाएगा जी तो कई होर जिहड़े मुलाजम ने उन्हों दा नाम डिस्कलोज जल्द होएगा। अच्छा सो दो बार आपां कॉल की है चुकिया नहीं गया नंबर एक लास्ट कॉल हूँ जिहड़े SSP पटियाला वरुण शर्मा उन्होंने भी आपां कर लैने हालांकि ऑफ द कैमरा दो बार उन्होंने संपर्क किया गया फोन उन्होंने चुकया नहीं ऑन कैमरा पहली बारी तो वैसे आपां तीसरी बार उन्होंने कॉल ला रहे हैं वरुण शर्मा उन्होंने IPS ने SSP पटियाला रिंग जा रही है सो गुरप्रीत बैनीपाल नू या SSP पटियाला नू कॉल लाने का मकसद यही अमृतपाल साडे नाल मौजूद है जो उन्होंने दोष ला रहे ने संगीन इल्जाम ला रहे ने आमो सामने होकर उस चीज़ का जोड़ा है सच्चाई सामने आ सके पर ना तो गुरप्रीत बैनीपाल उन्होंने फोन रिसीव किया ना SSP पटियाला ने किया सो असी बाद भी उन्होंने कॉल जरूर करा उन्हों का पक्ष लेना क्योंकि कितना कितने खबर पूरी तो ही सामने आएगी कि कौन सच्चा कौन नहीं सच्चा है इस मामले तो अमृतपाल की जो है जान माल की सुरक्षा की गुहार वह जरा पंजाब पुलिस के अधिकारियों तो या पंजाब सरकार तो ला रहा उसनों सरकार कि संजीदा होकर लेंदी है देखना बाकी है विजय शोक के नाल बलजीत मरवाहा मोहाली हेलो जी हेलो
ਹਾਂ ਜੀ ਭਾਜੀ ਓਏ ਆਪਣੇ ਬੁੜੇ ਨੂੰ ਮੈਸੇਜ ਕੀ ਭੇਜ ਰਿਹਾ ਤੂੰ ਹੈ ਕੀ ਭੇਜਦਾ ਹਾਂ ਮੈਨੂੰ ਗਾਲਾਂ ਕੱਢ ਰਿਹਾ ਹੈ ਨਾ ਕੋਈ ਗੱਲ ਨਹੀਂ ਤੂੰ ਕਰ ਵੇਟ ਮੈਂ ਤੇਰਾ ਕਰਦਾ ਇਲਾਜ ਤੇਰਾ ਮੈਂ ਤੇਰਾ ਕੋਈ ਚੱਕਰ ਨਹੀਂ ਤੇਰਾ ਹਾਂਜੀ ਤੇਰਾ ਮੈਂ ਕਰਦਾ ਇਲਾਜ ਤੇਰਾ ਮੈਂ ਕਿਹਾ ਕੀ ਇਲਾਜ ਇਹਦਾ ਕਹਿੰਦਾ ਤੇਰਾ ਕਰਦਾ ਇਲਾਜ ਤੇਰਾ ਮੈਂ ਨਹੀਂ ਕੀ ਇਲਾਜ ਤੂੰ ਮੈਨੂੰ ਕਦੇ ਗਾਲਾਂ ਕੱਢ ਰਿਹਾ ਮੈਂ ਤੈਨੂੰ ਕੀ ਕਿਹਾ ਹੋਏ ਤੂੰ ਆਲੇ ਬੁੜੇ ਨੂੰ ਮੈਸੇਜ ਭੇਜ ਰਿਹਾ ਮੈਨੂੰ ਗਾਲਾਂ ਕੱਢ ਕੇ ਮੈਂ ਕਿਹੜੀਆਂ ਗਾਲਾਂ ਕੱਢਤੀਆਂ ਹਾਂ ਮੈਂ ਕਿਹੜੀਆਂ ਗੱਲਾਂ ਕੱਢਤੀਆਂ ਮਿਲਣ ਦੀ ਗੱਲ ਕਹੀ ਨਾ ਸ਼ਾਮ ਨੂੰ ਤੁਹਾਨੂੰ ਤੂੰ ਇੱਕ ਵਾਰ ਆ ਜਾ ਮੇਰੇ ਹੱਥ ਚੜ੍ਹ ਜਾ ਤੂੰ ਇੱਕ ਵਾਰ ਨਹੀਂ ਨਹੀਂ ਮੈਨੂੰ ਇੱਕ ਗੱਲ ਦੱਸੋ ਤਹੀਂ ਤਾਂ ਕਹਿੰਦਾ ਤੂੰ ਮੇਰੇ ਇੱਕ ਵਾਰ ਤੂੰ ਹੱਥ ਚੜ੍ਹ ਜਾ ਇੱਕ ਮਿੰਟ ਮੇਰੀ ਗੱਲ ਤਾਂ ਸੁਣੋ ਹੱਥ ਚੜ੍ਹਨ ਤੇ ਬਾਅਦ ਦੀਆਂ ਗੱਲਾਂ ਨੇ ਤੂੰ ਮੇਰੇ ਹੱਥ ਚੜ੍ਹ ਫਿਰ ਮੈਂ ਤੈਨੂੰ ਦੱਸਦਾ ਤੈਨੂੰ ਮੈਂ ਨਹੀਂ ਨਹੀਂ ਇਹ ਤੇ ਕੀ ਹੋ ਕੀ ਗਿਆ ਮੈਂ 10 ਮਿੰਟਾਂ ਦੇ ਵਿੱਚ ਉੱਥੇ ਨਾ ਤੇਰੇ ਗਲ ਦੇ ਵਿੱਚ ਰੱਸਾ ਪਾ ਕੇ ਤੇ ਨਾ ਬੰਦਾ ਬਣਾ ਲਿਆ ਤੂੰ ਮੈਨੂੰ ਕੀ ਕਹੇਗਾ ਤੂੰ ਨਹੀਂ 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 ਹੱਥ ਚੜਾਇਆ ਨਾ ਸਮਝੀ ਤੈਨੂੰ ਮੈਂ ਲੱਭਦਾ ਨਹੀਂ ਹੈਗਾ ਜਦ ਤੂੰ ਮੇਰੇ ਤੇਰੀ ਕਿਸਮਤ ਚੰਗੀ ਆ ਵੀ ਤੂੰ ਹੱਥ ਨਹੀਂ ਚੜਿਆ ਉਹਦੇ ਨਾਲ ਮੇਰੇ ਨਹੀਂ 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 ਇਹ ਗੱਲ ਤਾਂ ਬਦਮਾਸ਼ੀ ਹੈ ਤੂੰ ਦੇਖ ਨਾ ਤੂੰ ਕੀ ਮੈਸੇਜ ਕਰਦਾ ਵੀ ਬੜੇ ਨੂੰ ਨਹੀਂ ਇਸ ਤੇ ਜੇ ਬਹਿ ਕੇ ਤੁਹਾਨੂੰ ਇੱਕ ਤਰੀਕੇ ਨਾਲ ਗੱਲ ਕਹੀ ਹੈ ਜੇ ਆਪਾਂ ਗੱਲਾਂ ਬਹਿ ਕੇ ਟੇਬਲ ਤੇ ਆਪਾਂ ਗੱਲਾਂ ਕਲੀਅਰ ਕਰ ਸਕਦੇ ਹਾਂ ਤਾਂ ਫਿਰ ਇਹ ਗੱਲਾਂ ਕਿਉਂ ਹੋ ਰਹੀਆਂ ਨਹੀਂ ਤੂੰ ਕਿ ਆਪਦੇ ਬੜੇ ਨੂੰ ਟੇਬਲ ਤੇ ਬੈਠ ਕੇ ਵਾਲਾ ਮੈਸੇਜ ਭੇਜਿਆ ਕੀ ਤੁਸੀਂ ਛੱਡੋ ਜਾਂ ਡਾਕਟਰ ਜਿਹੜਾ ਕਰ ਰਿਹਾ ਤੂੰ ਬੰਦਾ ਬਣ ਜਾ ਤੂੰ ਨੁਕਸਾਨ ਕਰਾਉਣਾ ਉਹਦਾ ਮੈਂ ਤੈਨੂੰ ਦੱਸਦੀ ਗੱਲ ਔਰ ਤੈਨੂੰ ਮੈਂ ਕਿਸੇ ਨੇ ਨੀ ਕਰਾਉਣੀ ਤੇਰੇ ਮੂੰਹ ਤੇ ਨਹੀਂ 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 ਇਹ ਗੱਲ ਨਹੀਂ ਨਹੀਂ ਇੱਕ ਗੱਲ ਦੱਸੋ ਇੱਕ ਪਾਸੇ ਤੁਸੀਂ ਕਹਿੰਦੇ ਹੋ ਜੀ 5-7 ਤੱਕ ਦੇ ਕਿਸੇ ਹੋਰ ਨੂੰ ਦੇਣਾ ਤੇ 5-7 ਲੱਖ ਦੇ ਕੇ ਬੰਦੇ ਦੀ ਲਾਈਫ ਨਹੀਂ ਸੈੱਟ ਕਰ ਸਕਦੇ ਕਿਸੇ ਦੀ ਬਾਰਿਸ਼ਾਂ ਤੇ ਹੜ੍ਹ ਦੇ ਪਾਣੀ ਨਾਲ ਡੇਂਗੂ ਦੇ ਫੈਲਾਅ ਨੂੰ ਰੋਕਣ ਲਈ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵਿਸ਼ੇਸ਼ ਮੁਹਿੰਮ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਦੀ ਸ਼ੁਰੂਆਤ ਕੀਤੀ ਗਈ। ਇਸ ਸੰਬੰਧੀ ਪੰਜਾਬ ਸਰਕਾਰ ਨੇ ਵਿਆਪਕ ਪੱਧਰ ਉੱਤੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹਨ। ਸਰਕਾਰੀ ਹਸਪਤਾਲਾਂ ਵਿੱਚ ਡੇਂਗੂ ਤੇ ਮਲੇਰੀਆ ਦੇ ਮੁਫ਼ਤ ਟੈਸਟ ਅਤੇ ਮੁਫ਼ਤ ਇਲਾਜ ਦੀ ਸਹੂਲਤ ਦਿੱਤੀ ਗਈ ਹੈ। ਲਾਰਵਾ ਦੀ ਚੈਕਿੰਗ ਕਰਨ ਲਈ ਮੁਲਾਜ਼ਮਾਂ ਦੀ ਤੈਨਾਤੀ ਕਰਨ ਦੇ ਨਾਲ ਨਾਲ ਸ਼ਹਿਰ ਅਤੇ ਪਿੰਡਾਂ ਵਿੱਚ ਦਵਾਈ ਦੇ ਛਿੜਕਾਅ ਲਈ ਢੁਕਵੇਂ ਪ੍ਰਬੰਧਾਂ ਨੂੰ ਵੀ ਯਕੀਨੀ ਬਣਾਇਆ ਗਿਆ ਹੈ। ਹਰ ਸ਼ੁੱਕਰਵਾਰ ਡੇਂਗੂ ਤੇ ਵਾਰ।